ਸੁਪਰ ਸੀਟਰ ਜਿਹੜਾ ਸਮਾਰਟ ਸੀਟਰ ਆ ਤਕਰੀਬਨ ਇਹਦਾ ਆਪਦਾ ਹੀ ਵਜ਼ਨ 10 ਕੁਆਂਟਲ ਆ। ਇਹ ਖਾਲੀ ਹੋਈ ਟਰੈਕਟਰ ਦੀ ਵੱਸ ਕਰਾ ਦਿੰਦਾ। ਬਹੁਤ ਜ਼ਿਆਦਾ ਜਿਹੜਾ ਇਹਦਾ ਵਜ਼ਨ ਆ ਭਾਰੀ ਆ। ਤੇ ਬਾਕੀ ਇਹਦੀ ਬਜਾਈ ਦੇਖ ਸਕਦੇ ਹੋ, ਸਫਾਈ ਦੇਖ ਸਕਦੇ ਹੋ। ਆ ਦੇਖੋ ਪਰਾਲੀ ਦੇ ਪੂਰੇ ਢੇਰ ਨੇ, ਪੂਰੀ ਜਿਹੜੀ ਵਧੀਆ ਬਜਾਈ ਹੋ ਰਹੀ ਆ। ਕੋਈ ਇਹ 'ਚ ਪੁਲਾ ਨਹੀਂ ਫਸ ਰਿਹਾ, ਐ ਲਾਈਨਾਂ 'ਤੇ ਜਾ ਰਿਹਾ। ਬਹੁਤ ਵਧੀਆ ਜਿਹੜਾ ਦਾਣਾ ਪੈ ਰਿਹਾ, ਦਾਣਾ ਚੈੱਕ ਕਰ ਸਕਦੇ ਹੋ ਤੁਸੀਂ। ਆਹ ਕੱਲਾ ਕੱਲਾ ਦਾਣਾ ਖੇਰਦਾ ਵਾ ਬਾਈ, ਬਹੁਤ ਵਧੀਆ ਚੀਜ਼ ਆ। ਇੱਕ ਨੰਬਰ ਰਿਵਿਊ ਹੈ ਇਹਦਾ ਬਾਈ।